ਤੇ ਬੱਸ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਇੱਕ ਲੜਕੀ ਦੇ ਨਾਲ ਨੌਜਵਾਨ ਦੇ ਵੱਲੋਂ ਜੋ ਹੈ ਛੇੜਛਾੜ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜਦੋਂ ਉਸਨੂੰ ਰੋਕਿਆ ਗਿਆ ਤਾਂ ਕੁਝ ਦੇਰ ਲਈ ਉਹ ਨੌਜਵਾਨ ਕੋਲ ਉੱਠ ਕੇ ਲੜਕੀ ਸਾਈਡ ਤੇ ਤਾਂ ਚਲੇ ਗਈ, ਪਰ ਨੌਜਵਾਨਾਂ ਦੇ ਵੱਲੋਂ ਉਤਰ ਕੇ ਲੜਕੀ ਦੇ ਨਾਲ ਉਤਰਨ ਦੇ ਟਾਈਮ ਲੜਕੀ ਦੇ ਨਾਲ ਬਦਤਮੀਜ਼ੀ ਕੀਤੀ ਗਈ, ਉਸ ਨਾਲ ਛੇੜਛਾੜ ਕੀਤੀ ਗਈ, ਜਿਸ ਤੋਂ ਬਾਅਦ ਬੱਸ ਦੇ ਵਿੱਚ ਬਹੁਤ ਜ਼ਿਆਦਾ ਹੰਗਾਮਾ ਵੀ ਹੋਇਆ। ਉਸ ਤੋਂ ਬਾਅਦ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਨੌਜਵਾਨਾਂ ਦੇ ਵੱਲੋਂ ਬੱਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਗੱਲ ਇੱਥੇ ਨਹੀਂ ਰੁਕੀ, ਜੋ ਨੌਜਵਾਨ ਸੀ ਲੜਕੀ ਨੂੰ ਬਚਾਉਣ ਵਾਸਤੇ ਅੱਗੇ ਆਏ, ਉਹਨਾਂ ਦੇ ਨਾਲ ਵੀ ਹੱਥੋਂ ਪਾਈ ਕੀਤੀ। ਜੋ ਹੋਰ ਲੜਕੀਆਂ ਬੱਸ ਦੇ ਵਿੱਚ ਮੌਜੂਦ ਸੀ ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ। ਤਸਵੀਰਾਂ ਦਿਖਾ ਦਿੰਦੀ ਹਾਂ। ਲੜਕੀ ਬੱਸ ਦੇ ਵਿੱਚ ਮੌਜੂਦ ਸੀ, ਜਦੋਂ ਪਥਰਾ ਕੀਤਾ ਗਿਆ, ਬੱਸ ਦੇ ਉੱਪਰ ਪੱਥਰਬਾਜ਼ੀ ਕੀਤੀ ਗਈ ਤਾਂ ਲੜਕੀ ਦੇ ਸੱਟ ਵੀ ਲੱਗੀ ਹੈ, ਸ਼ੀਸ਼ੇ ਤੋੜ ਦਿੱਤੇ ਗਏ ਬੱਸ ਦੇ। ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਗੋਇੰਦਵਾਲ ਰੋਡ ਤੇ, ਪਰਵੇਜ਼ ਨਗਰ ਤੇ ਜੋ ਬੱਸ ਹੈ ਰੁਕਦੀ ਸਟੋਪ ਤੇ, ਉੱਥੇ ਜਾ ਕੇ ਹਮਲਾ ਕੀਤਾ ਗਿਆ। ਇਹਨਾਂ ਨੌਜਵਾਨਾਂ ਦੇ ਵੱਲੋਂ ਪੱਥਰ ਮਾਰੇ ਗਏ, ਬੱਸ ਦੀ ਵੀ ਤੋੜ ਫੋੜ ਕੀਤੀ ਗਈ। ਉੱਥੇ ਹੀ ਜੋ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਸੀ ਉਹਨਾਂ ਦੇ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ। ਗੋਇੰਦਵਾਲ ਰੋਡ ਦੀ ਇਹ ਖਬਰ ਹੈ। ਛੇੜਛਾੜ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜਦੋਂ ਉਸਨੂੰ ਰੋਕਿਆ ਗਿਆ ਤਾਂ ਕੁਝ ਦੇਰ ਲਈ ਉਹ ਨੌਜਵਾਨ ਕੋਲ ਉੱਠ ਕੇ ਲੜਕੀ ਸਾਈਡ ਤੇ ਤਾਂ ਚਲੇ ਗਈ, ਪਰ ਨੌਜਵਾਨਾਂ ਦੇ ਵੱਲੋਂ ਉਤਰ ਕੇ ਲੜਕੀ ਦੇ ਨਾਲ ਉਤਰਨ ਦੇ ਟਾਈਮ ਲੜਕੀ ਦੇ ਨਾਲ ਬਦਤਮੀਜ਼ੀ ਕੀਤੀ ਗਈ, ਉਸ ਨਾਲ ਛੇੜਛਾੜ ਕੀਤੀ ਗਈ, ਜਿਸ ਤੋਂ ਬਾਅਦ ਬੱਸ ਦੇ ਵਿੱਚ ਬਹੁਤ ਜ਼ਿਆਦਾ ਹੰਗਾਮਾ ਵੀ ਹੋਇਆ। ਉਸ ਤੋਂ ਬਾਅਦ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਨੌਜਵਾਨਾਂ ਦੇ ਵੱਲੋਂ ਬੱਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਗੱਲ ਇੱਥੇ ਨਹੀਂ ਰੁਕੀ, ਜੋ ਨੌਜਵਾਨ ਸੀ ਲੜਕੀ ਨੂੰ ਬਚਾਉਣ ਵਾਸਤੇ ਅੱਗੇ ਆਏ, ਉਹਨਾਂ ਦੇ ਨਾਲ ਵੀ ਹੱਥੋਂ ਪਾਈ ਕੀਤੀ। ਜੋ ਹੋਰ ਲੜਕੀਆਂ ਬੱਸ ਦੇ ਵਿੱਚ ਮੌਜੂਦ ਸੀ ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ। ਤਸਵੀਰਾਂ ਦਿਖਾ ਦਿੰਦੀ ਹਾਂ। ਲੜਕੀ ਬੱਸ ਦੇ ਵਿੱਚ ਮੌਜੂਦ ਸੀ, ਜਦੋਂ ਪਥਰਾ ਕੀਤਾ ਗਿਆ, ਬੱਸ ਦੇ ਉੱਪਰ ਪੱਥਰਬਾਜ਼ੀ ਕੀਤੀ ਗਈ ਤਾਂ ਲੜਕੀ ਦੇ ਸੱਟ ਵੀ ਲੱਗੀ ਹੈ, ਸ਼ੀਸ਼ੇ ਤੋੜ ਦਿੱਤੇ ਗਏ ਬੱਸ ਦੇ। ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਗੋਇੰਦਵਾਲ ਰੋਡ ਤੇ, ਪਰਵੇਜ਼ ਨਗਰ ਤੇ ਜੋ ਬੱਸ ਹੈ ਰੁਕਦੀ ਸਟੋਪ ਤੇ, ਉੱਥੇ ਜਾ ਕੇ ਹਮਲਾ ਕੀਤਾ ਗਿਆ। ਇਹਨਾਂ ਨੌਜਵਾਨਾਂ ਦੇ ਵੱਲੋਂ ਪੱਥਰ ਮਾਰੇ ਗਏ, ਬੱਸ ਦੀ ਵੀ ਤੋੜ ਫੋੜ ਕੀਤੀ ਗਈ। ਉੱਥੇ ਹੀ ਜੋ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਸੀ ਉਹਨਾਂ ਦੇ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ। ਗੋਇੰਦਵਾਲ ਰੋਡ ਦੀ ਇਹ ਖਬਰ ਹੈ।